Hello, good evening, students. So, we will start from the third type of selecting random sample, that is cluster sampling. So, cluster sampling is really also very easy क्योंकि cluster तो ਸਾਨੂੰ ਸਮਝ ਆ ਰਿਹਾ ਹੈ ਕਿ cluster sampling ਕੀ ਹੁੰਦੀ ਹੈ ਕਿ ਜਦੋਂ ਅਸੀਂ ਕੁਝ samples ਇਕੱਠੇ ਕਰਨੇ ਹੁੰਦੇ ਨਾ ਅਸੀਂ ਉਹਨਾਂ samples ਦੇ ਕੁਝ clusters ਵਗੈਰਾ ਬਣਾ ਲੈਂਦੇ ਆ. So, what is clusters? ਜਿਵੇਂ ਇੱਥੇ ਲਿਖਿਆ ਹੋਇਆ the process of randomly selecting intact groups not individuals within the defined population sharing similar characteristics. ਹੁਣ ਇਹਦੇ ਵਿੱਚ ਇਹਨਾਂ ਨੇ ਕਿਹਾ ਕਿ intact groups not individuals. ਹੁਣ ਇਹਦੇ ਵਿੱਚ ਸਾਡਾ ਮੇਨ ਫੋਕਸ ਪਤਾ ਕਿਹਦੇ ਉੱਪਰ ਹੈ? ਇੰਡੀਵਿਜੂਅਲਸ ਦੇ ਉੱਪਰ ਨਹੀਂ ਹੈ, ਗਰੁੱਪਸ ਦੇ ਉੱਪਰ ਹੈ. ਸੋ ਅਸੀਂ ਕਲਸਟਰ ਬਣਾ ਲੈਂਦੇ ਹਾਂ. ਕਲਸਟਰ ਮਤਲਬ ਕਲਸਟਰਿੰਗ ਕਰ ਲੈਂਦੇ ਹਾਂ, ਕੋਲੈਬੋਰੇਟਿਵ ਕੰਮ ਕਰਦੇ ਹਾਂ ਗਰੁੱਪਸ ਦਾ. ਠੀਕ ਹੈ. ਸੋ ਵਿਦਿਨ ਦੀ ਪਾਪੂਲੇਸ਼ਨ, ਇਹ ਵੀ ਵਿਦਿਨ ਦੀ ਪਾਪੂਲੇਸ਼ਨ ਹੀ ਹੁੰਦਾ ਹੈ. ਉਹ ਜਿਹੜੇ ਪਾਪੂਲੇਸ਼ਨ ਹੁੰਦੇ ਆ ਉਹਨਾਂ ਦੀ ਆਪਸ ਦੇ ਵਿੱਚ ਨਾ ਜਿਹੜੀ ਸਿਮਿਲਰ ਕਰੈਕਟਰਿਸਟਿਕਸ ਹੁੰਦੀਆਂ ਨੇ. ਹੁਣ ਤੁਹਾਨੂੰ ਇੱਥੇ ਹਜੇ ਸਮਝ ਨਹੀਂ ਆਇਆ ਹੋਣਾ ਕਿ ਮੈਂ ਕੀ ਬੋਲ ਰਹੀ ਹਾਂ, ਰਾਈਟ? ਆਪਾਂ ਇਸ ਚੀਜ਼ ਨੂੰ ਦੁਬਾਰਾ ਸਮਝਦੇ ਹਾਂ. ਸੋ ਯੂ ਕੈਨ ਰਾਈਟ ਪਲੀਜ਼, ਲਿਖੋ ਏਰੀਆ. ਤੁਸੀਂ ਨਾ ਕਲਸਟਰ ਨੂੰ ਏਰੀਆ ਵੀ ਕਹਿ ਦਿੰਦੇ ਆ ਕਿਉਂਕਿ ਆਪਾਂ ਗਰੁੱਪਸ ਦਾ ਏਰੀਆ ਮਤਲਬ ਕਲਸਟਰ ਬਣਾਉਂਦੇ ਆ ਤਾਂ ਇੱਕ ਏਰੀਆ ਟਾਈਪ ਬਣ ਜਾਂਦਾ ਹੈ. ਸੋ ਇਹਨੂੰ ਲਿਖੋ ਕਿ ਕਲਸਟਰ ਆ ਜੇ, ਏਰੀਆ ਆ ਜੇ, ਬੋਥ ਆਰ ਸੇਮ. ਕਲਸਟਰ ਸੈਂਪਲਿੰਗ, ਏਰੀਆ ਸੈਂਪਲਿੰਗ, ਬੋਥ ਆਰ ਸੇਮ. So लिखो area or cluster sampling is another important method of probability sampling. ठीक है. Such sampling method has its origin in the field of agriculture or marketing research or economics. ठीक है. ਇਹ ਤਿੰਨ ਜਗ੍ਹਾ 'ਤੇ ਨਾ ਇਹ ਜਿਹੜਾ ਇਹ ਵਾਲੀ ਕਲਸਟਰ ਸੈਂਪਲਿੰਗ ਹੈ ਨਾ ਇਹ ਬਹੁਤ ਜ਼ਿਆਦਾ ਯੂਜ਼ ਹੁੰਦੀ ਹੈ. ਠੀਕ ਹੈ. ਫੋਰ ਐਗਜ਼ਾਮਪਲ, ਜਿਵੇਂ ਕਿ ਇਹਦੇ 'ਚ ਐਗਜ਼ਾਮਪਲ ਬਹੁਤ ਸਾਰੀ ਦਿੱਤੀ ਹੋਈ ਹੈ ਕਿ ਸਪੋਜ਼ ਦ ਇਨਵੈਸਟੀਗੇਟਰ ਵਾਂਟਸ ਟੂ ਅਸੈਸ the attitude of the people of the Tamil Nadu towards the family planning. ਫੈਮਿਲੀ ਪਲੈਨਿੰਗ ਦੇ ਪ੍ਰਤੀ ਆਪਾਂ ਜੇ ਦੇਖੀਏ ਕਿ ਤਮਿਲਨਾਡੂ ਦੇ ਜਿਹੜੇ ਲੋਕ ਨੇ ਉਹਨਾਂ ਦਾ ਕੀ ਐਟੀਟਿਊਡ ਹੈ. ਸੋ ਅਸੀਂ ਕੀ ਕਰਾਂਗੇ, ਅਸੀਂ ਨਾ ਗਰੁੱਪ ਆਫ ਪੀਪਲ ਲਵਾਂਗੇ, ਮਤਲਬ ਕਿ ਅਸੀਂ ਨਾ ਕਲਸਟਰ ਬਣਾਉਣੇ ਸ਼ੁਰੂ ਕਰ ਦਾਂਗੇ. ਕਲਸਟਰ ਬਣਾਵਾਂਗੇ. ਫॉर ਦਿਸ ਇਟ ਵਿਲ ਬੀ ਕਨਵੀਨੀਅੰਟ ਫॉर ਦ ਇਨਵੈਸਟੀਗੇਟਰ ਟੂ ਹੈਵ ਦੀ ਮੈਪ ਆਫ ਤਮਿਲਨਾਡੂ. ਸੋ ਫਸਟ ਆਫ ਆਲ ਸਾਡੇ ਕੋਲ ਕੀ ਹੋਣਾ ਚਾਹੀਦਾ? ਤਮਿਲਨਾਡੂ ਦਾ ਮੈਪ ਹੋਣਾ ਚਾਹੀਦਾ ਬਿਫੋਰ ਹਿਮ ਐਂਡ ਦੈਨ ਡਿਵਾਈਡ ਇਨਟੂ ਦੀ ਵੇਰੀਅਸ ਸੈਕਸ਼ਨ ਅਕੋਰਡਿੰਗ ਟੂ ਅ ਨੰਬਰ ਆਫ ਵਰਟੀਕਲ and horizontal grid lines through across the total area. ਸਾਡੇ ਕੋਲ ਮੈਪ ਹੋਣਾ ਬਹੁਤ ਜ਼ਰੂਰੀ ਹੈ. ਫਿਰ ਉਸ ਮੈਪ ਦੇ ਥਰੂ ਅਸੀਂ ਕੀ ਕਰਾਂਗੇ, ਅਸੀਂ ਡਿਫਰੈਂਟ ਇਸ ਜਿਹੜਾ ਅਸੀਂ ਐਟੀਟਿਊਡ ਤਮਿਲਨਾਡੂ ਲੋਕਾਂ ਦਾ ਚੈੱਕ ਕਰਨਾ ਹੈ. ਫਿਰ ਅਸੀਂ ਮੈਪ ਦੇ ਥਰੂ ਡਿਫਰੈਂਟ ਕਲਸਟਰਸ ਬਣਾ ਲਾਂਗੇ ਕਿ ਇਹ ਮਤਲਬ ਕਲਸਟਰ ਇਨ ਦਾ ਸੈਂਸ ਕਿ ਟੈਰੀਟਰੀ ਦੇ ਅਕੋਰਡਿੰਗ, ਕਮਿਊਨਿਟੀ ਦੇ ਅਕੋਰਡਿੰਗ, ਨੇਬਰਹੁੱਡ ਦੇ ਅਕੋਰਡਿੰਗ, ਸਟੇਟਸ ਦੇ ਅਕੋਰਡਿੰਗ ਆਪਾਂ ਕਲਸਟਰ ਬਣਾਉਣੇ ਸ਼ੁਰੂ ਕਰ ਦਾਂਗੇ. ਜਿਵੇਂ ਇਹ 'ਚ ਲਿਖਿਆ ਹੀ ਹੋਇਆ ਕਿ ਕਲਸਟਰਸ ਆਰ ਲੋਕੇਸ਼ਨਸ. ਕਲਸਟਰਸ ਮਤਲਬ ਕਿ ਏਰੀਆ, ਜਿਵੇਂ ਮੈਂ ਤੁਹਾਨੂੰ ਪਹਿਲੇ ਬੋਲਿਆ ਕਿ ਇਹਨੂੰ ਏਰੀਆ ਕਿਹਾ ਜਾਂਦਾ ਹੈ. ਸੋ ਕਲਸਟਰਸ ਆਰ ਦੀ ਲੋਕੇਸ਼ਨ ਵਿਦਿਨ ਵਿਚ ਐਨ ਇੰਟੈਕਟ ਗਰੁੱਪ ਆਫ ਦੀ ਮੈਂਬਰਸ ਆਫ ਦੀ ਪੋਪੂਲੇਸ਼ਨ ਕੈਨ ਬੀ ਫਾਊਂਡ. ਸੋ ਅਸੀਂ ਏਰੀਆ ਵਾਈਜ਼ ਉਸ ਚੀਜ਼ ਦਾ ਕੀ ਬਣਾਉਣਾ ਸ਼ੁਰੂ ਕਰ ਦਾਂਗੇ, ਇੱਕ ਕਲਸਟਰ ਬਣਾਉਣਾ ਸ਼ੁਰੂ ਕਰ ਦੇਣਗੇ. ਜਿਵੇਂ ਕਿ ਨੇਬਰਹੁੱਡ ਦੇ ਅਕੋਰਡਿੰਗ, ਸਕੂਲ ਡਿਸਟ੍ਰਿਕਟਸ ਦੇ ਅਕੋਰਡਿੰਗ, ਸਕੂਲਸ ਦੇ ਅਕੋਰਡਿੰਗ ਐਂਡ ਕਲਾਸਰੂਮਸ ਦੇ ਅਕੋਰਡਿੰਗ. In area sampling, generally a geographical divisions of territory, community, neighborhood, cities, states, etc. are made on a map and certain number of them is drawn at random and called sample. ठीक है. इस तो बाद तुसी एक और लाइन लिख सकते हो. The investigator or interviewer proceeds to interview all elements of randomly drawn area or clusters. This is the reason why this method of sampling is known as the cluster sampling. ਕਿਉਂਕਿ ਇਹਦੇ 'ਚ ਅਸੀਂ ਕਲਸਟਰ ਬਣਾਉਣੇ ਸ਼ੁਰੂ ਕਰ ਦਿੱਤੇ. ਏਰੀਆਜ਼ ਵਜੋਂ ਆਪਾਂ ਆਪਣੇ ਸੈਂਪਲ ਨੂੰ ਕੀ ਕਰਨਾ ਸ਼ੁਰੂ ਕਰ ਦਾਂਗੇ, ਡਿਵਾਈਡ ਕਰਨਾ ਸ਼ੁਰੂ ਕਰ ਦਾਂਗੇ. ਸੋ ਇਟਸ ਵੈਰੀ ਈਜ਼ੀ. ਹਾਂ, ਹੁਣ ਤੁਹਾਨੂੰ ਇਹ ਵੀ ਚੀਜ਼ ਮਤਲਬ ਹੁਣ ਤੁਸੀਂ ਆਈ ਥਿੰਕ ਕੁਐਸਚਨ ਤੁਹਾਡੇ ਦਿਮਾਗ 'ਚ ਇਹ ਜ਼ਰੂਰ ਆਇਆ ਹੋਏਗਾ ਕਿ ਸਟ੍ਰੈਟਾਫਾਈਡ ਔਰ ਕਲਸਟਰ ਦੇ ਵਿੱਚ ਕੀ ਫ਼ਰਕ ਹੈ. ਹੁਣ ਕਲਸਟਰ ਔਰ ਸਟ੍ਰੈਟਾ ਦੇ ਵਿੱਚ ਬਹੁਤ ਫ਼ਰਕ ਹੈ ਕਿ ਕਲਸਟਰ ਦੇ ਵਿੱਚ ਅਸੀਂ ਕੀ ਕਰ ਰਹੇ, ਅਸੀਂ ਏਰੀਆ ਲੈ ਰਹੇ ਹਾਂ, ਹੈ ਨਾ. ਸਟ੍ਰੈਟਾ ਦੇ ਵਿੱਚ ਕੀ ਕਰ ਰਹੇ ਸੀਗੇ, ਅਸੀਂ ਇੰਡੀਵਿਜੂਅਲਸ ਲੈ ਰਹੇ ਸੀਗੇ, ਹੈ ਨਾ, ਇੱਦਾਂ ਲੈ ਰਹੇ ਸੀਗੇ. ਬਟ ਕਲਸਟਰ ਦੇ ਵਿੱਚ ਅਸੀਂ ਗਰੁੱਪ ਲੈ ਰਹੇ ਹਾਂ. ਇਸ ਗੱਲ ਦਾ ਯਾਦ ਰੱਖਣਾ ਕਿ ਸਟ੍ਰੈਟਾਫਾਈਡ ਸੈਂਪਲਿੰਗ ਦੇ ਵਿੱਚ ਅਸੀਂ ਸਟ੍ਰੈਟਾ ਬਣਾਉਂਦੇ ਹਾਂ. ਠੀਕ ਹੈ. ਬਟ ਉਹਦੇ ਵਿੱਚ ਕੀ ਹੁੰਦਾ, ਸਾਡੇ ਕੋਲ ਮੇਨਲੀ ਇੰਡੀਵਿਜੂਅਲਸ. ਬਟ ਕਲਸਟਰ ਦੇ ਵਿੱਚ ਸਾਡੇ ਕੋਲ ਮੇਨਲੀ ਕੀ ਹੁੰਦਾ ਹੈ, ਗਰੁੱਪ, ਜੋ ਕਿ ਇੱਥੇ ਲਿਖਿਆ ਹੀ ਹੋਇਆ ਇੰਟੈਕਟ ਗਰੁੱਪਸ ਹੁੰਦੇ ਨੇ. ਸੋ ਕਲਸਟਰ ਸੈਂਪਲਿੰਗ ਦੀ ਪਹਿਚਾਣ ਹੀ ਕਿੱਥੋਂ ਹੁੰਦੀ ਹੈ, ਗਰੁੱਪ ਤੋਂ. ਠੀਕ ਹੈ. ਹੁਣ ਜਿਹੜਾ ਅਸੀਂ ਕੱਲ੍ਹ ਸਟ੍ਰੈਟਾ ਕੀਤਾ, ਸਟ੍ਰੈਟਾਫਾਈਡ ਸੈਂਪਲਿੰਗ ਦੇ ਵਿੱਚ ਕੀ ਹੁੰਦਾ, ਹੋਮੋਜੀਨੀਅਸ ਜ਼ਿਆਦਾ ਹੁੰਦੀ, ਹੋਮੋਜੀਨਿਟੀ ਜ਼ਿਆਦਾ ਹੁੰਦੀ ਹੈ. ਬਟ ਇਹਦੇ ਵਿੱਚ ਹੈਟਰੋਜੀਨਿਟੀ ਜ਼ਿਆਦਾ ਹੁੰਦੀ ਹੈ, ਇੱਕ ਗਰੁੱਪ ਦਾ ਦੂਜੇ ਗਰੁੱਪ ਦੇ ਨਾਲ. ਉੱਥੇ ਕੀ ਸੀਗਾ, ਸਟ੍ਰੈਟਾ ਦੇ ਵਿੱਚ ਇੱਕ ਗਰੁੱਪ ਦਾ ਆਪਸੀ ਗਰੁੱਪ ਦੇ ਨਾਲ, ਬਟ ਕਲਸਟਰ ਦੇ ਵਿੱਚ ਇੱਕ ਗਰੁੱਪ ਦਾ ਦੂਜੇ ਗਰੁੱਪ ਦੇ ਨਾਲ. ਇਟ ਇਜ਼ ਕਲੀਅਰ ਗਾਈਜ਼.
ठीक है। दैन इस तो बाद तुसी ये भी लिख सकते हो, आ भी लिख सकते हो कि रिसर्चर डिवाइड्स द पॉपूलेशन इनटू दी सैपरेट ग्रुप्स एंड क्लस्टर सैंपलिंग हैव नैचुरल ग्रुप्स। ये ਜਿਹੜੇ ग्रुप बनते हैं उन्होंने नैचुरल ग्रुप कहा जाता है, ठीक है। और तुसी इस तो बाद हुण आपां इन्हां दे एडवांटेजिस और डिसएडवांटेजिस की गल करांगे। तो फर्स्ट एडवांटेज ऑफ द क्लस्टर सैंपलिंग इज़ नॉन लाइक वेरी यूजफुल वैन पॉपूलेशन आर लार्ज एंड स्प्रैड ओवर अ लार्ज जियोग्राफिकल रीजन। येस, कन्वीनियंट होंगी है, एक्सपेंडिडेंट होंगी है, एक्सपीडियंट होंगी है, सॉरी। डू नॉट नीड द नेम्स ऑफ एवरी वन इन दी पॉपूलेशन बिकॉज ਇਹ 'ਚ ਸਾਨੂੰ ਨੇਮ ਦੀ ਇਹ 'ਚ ਸਾਨੂੰ ਏਰੀਆ ਵਾਈਜ਼ ਦੀ ਜ਼ਰੂਰਤ ਹੁੰਦੀ ਹੈ। ਜਿਵੇਂ ਫੋਰ ਐਗਜ਼ਾਮਪਲ ਤੁਸੀਂ ਜਿਵੇਂ ਸਰਵੇਜ਼ ਨਹੀਂ ਕੀਤੇ ਕਦੇ, ਸਰਵੇ ਸੌਰੀ ਚਲ ਛੱਡੋ, ਘਰ ਦੇ ਵਿੱਚ ਆਉਂਦੇ ਹੁੰਦੇ ਨੇ ਜਦੋਂ ਇੰਨੇ ਦਾ ਸ਼ੈਂਪੂ ਲੈ ਲਓ, ਇਹ ਲੈ ਲਓ, ਇੱਦਾਂ ਕਰ ਲਓ, ਇੱਦਾਂ ਕਰ ਲਓ, ਅਸੀਂ ਇੱਥੋਂ ਆਏ ਹਾਂ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਘਰ ਘਰ ਜਾ ਕੇ। ਉਹ ਫਿਰ ਉਹਨਾਂ ਨੂੰ ਇਹਨਾਂ ਨੇ ਨਾ ਏਰੀਆ ਵੰਡੇ ਹੁੰਦੇ ਨੇ, ਫਿਰ ਉਹਨਾਂ ਨੂੰ ਦੇਖਣਾ ਹੁੰਦਾ ਕਿ ਇਸ ਏਰੀਆ ਦੇ ਵਿੱਚ ਕਿੰਨੇ ਲੋਕਾਂ ਨੇ ਤੁਹਾਡੇ ਤੋਂ ਇਹ ਸਮਾਨ ਲਿੱਤਾ ਹੈ ਅਤੇ ਇਸ ਏਰੀਏ 'ਚ ਕਿੰਨਿਆਂ ਨੇ ਤੁਹਾਡੇ ਤੋਂ ਸਮਾਨ ਲਿੱਤਾ ਹੈ। ਸੋ ਏਰੀਆ ਵਾਈਜ਼ ਉਹਦੇ ਵਿੱਚ ਇਹ ਨਹੀਂ ਮੈਟਰ ਕਰਦਾ ਕਿ ਕਿੰਨੇ ਬੰਦੇ ਨੇ, ਏਰੀਆ ਵਾਈਜ਼ ਕੰਮ ਦੇਖਿਆ ਜਾਂਦਾ ਕਿ ਏਰੀਆ ਵਾਈਜ਼ ਲੋਕ ਕਿੰਨੇ ਆਏ ਨੇ। ਸੋ ਇੱਥੇ ਇਹ ਹੈ ਕਿ ਇੰਡੀਵਿਜੂਅਲਸ ਦਾ ਇੱਕ ਗਰੁੱਪ ਬਣ ਜਾਂਦਾ ਹੈ, ਇੰਟੈਕਟ ਗਰੁੱਪ, ਉਹ ਪ੍ਰੈਫਰੈਂਸ ਕਰਦਾ ਹੈ ਕਲਸਟਰ ਦੇ ਵਿੱਚ, ਠੀਕ ਹੈ। ਅਤੇ ਡੂ ਨੋਟ ਨੀਡ ਨੇਮਸ ਆਫ ਐਵਰੀਬਡੀ ਔਰ ਐਵਰੀਵਨ ਇਨ ਦੀ ਪੋਪੂਲੇਸ਼ਨ, ਇਹ ਵੀ ਠੀਕ ਹੈ। ਇੱਕ ਇਹਦੀ ਹੋਰ ਐਡਵਾਂਟੇਜ ਲਿਖ ਲਓ ਕਿ ਹਾਈ ਲੈਵਲ ਆਫ ਰਿਲਾਇਬਿਲਿਟੀ ਆਫ ਦੀ ਰਿਸਰਚ ਫਾਈਂਡਿੰਗ। ਇਹਦੇ ਵਿੱਚ ਜਿਹੜੀ ਰਿਸਰਚ ਫਾਈਂਡਿੰਗ ਦੀ ਜਿਹੜੀ ਰਿਲਾਇਬਿਲਿਟੀ ਹੈ ਉਹ ਹਾਈ ਜਾਂਦੀ ਹੈ ਬਿਕੋਜ਼ ਸਾਨੂੰ ਪਤਾ ਹੁੰਦਾ ਅਸੀਂ ਇਹ ਏਰੀਆ 'ਚ ਇੰਨਾ ਕੰਮ ਕਰ ਰਹੇ ਹਾਂ। ਅਤੇ ਇਨਫੈਕਟ ਓਬਵੀਅਸਲੀ ਨਾ ਉਹ ਕੀ ਕਹਿੰਦੇ ਨੇ ਇੰਟੈਕਟਫੁਲੀ ਉਸਦਾ ਇੰਪੈਕਟ ਪੈਂਦਾ ਹੀ ਪੈਂਦਾ ਹੈ, ਠੀਕ ਹੈ। ਦੈਨ ਤੁਸੀਂ ਇਹ ਵੀ ਲਿਖ ਸਕਦੇ ਹੋ ਇਹਦੇ ਵਿੱਚ ਕਿ ਇਹਦੇ ਵਿੱਚ ਤੁਸੀਂ ਇਹ ਵੀ ਲਿਖ ਸਕਦੇ ਹੋ ਈਜ਼ੀ ਟੂ ਯੂਜ਼ ਐਂਡ ਦੈਨ ਯੂ ਕੈਨ ਆਲਸੋ ਰਾਈਟ ਲਾਈਕ ਇਹਦੀ ਰਿਲਾਇਬਿਲਿਟੀ ਔਰ ਇਹਦੀ ਵੈਲਿਡਿਟੀ ਵੀ ਹਾਈ ਹੁੰਦੀ ਹੈ ਕਿਉਂਕਿ ਜਿਹੜਾ ਕੰਮ ਅਸੀਂ ਅੱਛੇ ਤਰੀਕੇ ਦੇ ਨਾਲ ਮਤਲਬ ਜਿਹੜੀ ਚੀਜ਼ ਰਿਲਾਇਬਲ ਆ ਰਹੀ ਹੈ ਨਾ ਅਤੇ ਉਹ ਚੀਜ਼ ਵੈਲਿਡ ਵੀ ਹੋਏਗੀ। ਸੋ ਤੁਸੀਂ ਇੱਕ ਆ ਚੀਜ਼ ਆਪਣੇ ਵੱਲੋਂ ਐਡ ਕਰ ਸਕਦੇ ਹੋ। ਇਹਦੀ ਡਿਸਐਡਵਾਂਟੇਜਿਸ ਇਹ ਦਿੱਤੀ ਹੋਈ ਹੈ, ਰੀਪ੍ਰਜੈਂਟੇਸ਼ਨ ਇਜ਼ ਲਾਈਕਲੀ ਟੂ ਬਿਕਮ ਐਨ ਇਸ਼ੂ। ਯੈਸ, ਸਾਨੂੰ ਰੀਪ੍ਰਜੈਂਟ ਕਰਨ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ। ਰੀਪ੍ਰਜੈਂਟ ਇੱਕ ਗਰੁੱਪ ਨੂੰ ਦੂਜੇ ਗਰੁੱਪ ਦੇ ਨਾਲ ਰੀਪ੍ਰਜੈਂਟ ਕਰਨਾ ਥੋੜ੍ਹਾ ਇਹਦੇ ਵਿੱਚ ਦਿੱਕਤ ਆ ਸਕਦੀ ਹੈ। ਇਹ ਵੈਸੇ ਹਰ ਇੱਕ ਦੇ ਵਿੱਚ ਹੀ ਹੁੰਦਾ, ਤਾਂ ਤੁਸੀਂ ਇਹਦੇ 'ਚ ਵੀ ਲਿਖ ਸਕਦੇ ਹੋ। ਤੁਸੀਂ ਇਹ ਵੀ ਲਿਖ ਸਕਦੇ ਹੋ ਕਿ ਮੋਰ ਟਾਈਮ ਕੰਜ਼ਿਊਮਿੰਗ, ਬਾਇਸਨੈਸ, ਹਾਈ ਸੈਂਪਲਿੰਗ ਐਰਰ, ਠੀਕ ਹੈ। ਇਹਦੇ 'ਚ ਸੈਂਪਲਿੰਗ ਐਰਰ ਦੇ ਵੀ ਬਹੁਤ ਚਾਂਸਿਸ ਹੋ ਸਕਦੇ ਆ ਔਰ ਮੋਰ ਐਕਸਪੈਂਸਿਵ ਦੈਨ ਅਦਰਸ, ਇਹ ਵੀ ਚੀਜ਼ ਤੁਸੀਂ ਇਹਦੇ 'ਚ ਲਿਖ ਸਕਦੇ ਹੋ, ਠੀਕ ਹੈ। ਚਲੋ ਇਹ ਤਾਂ ਗੱਲ ਹੋ ਗਈ ਇਹਦੇ ਕੀ ਕਹਿੰਦੇ ਨੇ ਐਡਵਾਂਟੇਜਿਸ ਔਰ ਡਿਸਐਡਵਾਂਟੇਜਿਸ ਦੀ। ਸੋ ਯੂ ਕੈਨ ਆਲਸੋ ਰਾਈਟ ਸਮ ਐਪਲੀਕੇਸ਼ਨਸ ਆਫ ਕਲਸਟਰ ਸੈਂਪਲਿੰਗ। ਸੋ ਪਲੀਜ਼ ਰਾਈਟ, ਲਿਖੋ ਪਬਲਿਕ ਓਪੀਨੀਅਨ ਪੋਲਸ are easily and smoothly conducted using an area sampling plan। ਜਦੋਂ ਪੋਲਸ ਵਗੈਰਾ ਪਬਲਿਕ ਓਪੀਨੀਅਨ ਜਦੋਂ ਚੈੱਕ ਕਰਨਾ ਹੁੰਦਾ ਉਦੋਂ ਵੀ ਏਰੀਆ ਸੈਂਪਲਿੰਗ ਪਲਾਨ ਕੀਤੀ ਜਾਂਦੀ ਹੈ। ਐਂਡ ਯੂ ਕੈਨ ਆਲਸੋ ਰਾਈਟ ਲਾਰਜ ਸਕੇਲ ਸਰਵੇਜ਼ ਆਫ ਪੋਲੀਟੀਕਲ, ਰਿਲੀਜੀਅਸ, ਸੋਸ਼ਲ ਬਿਹੇਵੀਅਰ ਆਰ ਈਜ਼ਲੀ ਕੰਡਕਟਡ ਬਾਏ ਦਿਸ ਸੈਂਪਲਿੰਗ। ਜਿਹੜੇ ਘਰ ਦੇ ਵਿੱਚ ਜਨਸੰਖਿਆ ਚੈੱਕ ਕਰਨ ਆਉਂਦੇ ਹੁੰਦੇ ਨੇ ਕਿ ਕਿੰਨੀ ਪੋਪੂਲੇਸ਼ਨ ਹੈ ਨਾ, ਉਹ ਵੀ ਕਲਸਟਰ ਸੈਂਪਲਿੰਗ ਦਾ ਹੀ ਜ਼ਿਆਦਾਤਰ ਯੂਜ਼ ਕਰਦੇ ਨੇ, ਠੀਕ ਹੈ। ਸੋ ਇਹ ਵੀ ਤੁਹਾਨੂੰ ਇਹਦੇ 'ਚ ਜ਼ਿਆਦਾ ਇੰਪੈਕਟਫੁਲ ਪਏਗਾ। ਸੋ ਡਿਸਐਡਵਾਂਟੇਜਿਸ ਔਰ ਐਡਵਾਂਟੇਜਿਸ ਹੋ ਗਈਆਂ। ਦੈਨ ਇਹਦਾ ਵੀ ਇੱਕ ਕਲਸਟਰ ਸੈਂਪਲਿੰਗ ਦਾ ਸਿਲੈਕਸ਼ਨ ਪ੍ਰੋਸੈਸ ਦੱਸਿਆ ਹੋਇਆ। ਤੁਸੀਂ ਲਿਖ ਸਕਦੇ ਹੋ ਕਿ ਸਭ ਤੋਂ ਪਹਿਲੇ ਅਸੀਂ ਆਈਡੈਂਟੀਫਾਈ ਐਂਡ ਡਿਫਾਈਨ ਦੀ ਪੋਪੂਲੇਸ਼ਨ। ਤੁਹਾਨੂੰ ਬੜਾ ਈਜ਼ੀ ਹੈ, ਇੰਪੈਕਟਫੁਲ ਹੈ ਇਹ ਚੀਜ਼। ਇੱਕੋ ਹੀ ਚੀਜ਼ ਯਾਦ ਕੀਤੀ ਹਰ ਇੱਕ ਦੇ ਵਿੱਚ ਜਾ ਰਹੀ ਹੈ। ਲਾਸਟ ਵਾਲੇ 2-3 ਵਾਰੀ ਮਤਲਬ ਜਿਹੜੇ ਆਪਣੇ ਪੁਆਇੰਟਸ ਨੇ ਉਹ ਚੇਂਜ ਨੇ, ਬਾਕੀ ਸਭ ਸੇਮ ਹੈ। ਆਈਡੈਂਟੀਫਾਈ ਐਂਡ ਡਿਫਾਈਨ ਦੀ ਪੋਪੂਲੇਸ਼ਨ, ਦੈਨ ਡਿਜ਼ਾਇਰਡ ਸੈਂਪਲ ਸਾਈਜ਼ ਡਿਟਰਮਿਨ ਕਰਦੇ ਉਸ ਚੀਜ਼ ਨੂੰ। ਦੈਨ ਅਸੀਂ ਆਈਡੈਂਟੀਫਾਈ ਐਂਡ ਡਿਫਾਈਨ ਅ ਲੌਜੀਕਲ ਕਲਸਟਰ, ਦੈਨ ਲਿਸਟ ਆਲ ਕਲਸਟਰਸ ਦੈਟ ਮੇਕ ਅਪ ਦੀ ਪੋਪੂਲੇਸ਼ਨ ਆਫ ਦੀ ਕਲਸਟਰ। ਫਿਰ ਇੱਕ ਲਿਸਟ ਬਣਾ ਲੈਂਦੇ ਆ ਆਲ ਕਲਸਟਰਸ ਦੀ। ਦੈਨ ਐਸਟੀਮੇਟ ਕਰਦੇ ਆ ਐਵਰੇਜ ਨੰਬਰ ਪੋਪੂਲੇਸ਼ਨ ਮੈਂਬਰਸ ਪਰ ਕਲਸਟਰ। ਫਿਰ ਅਸੀਂ ਉਹਨਾਂ ਦਾ ਐਸਟੀਮੇਟ ਬਣਾਉਣਾ ਸ਼ੁਰੂ ਕਰਦੇ ਹਾਂ ਕਿ ਐਵਰੇਜ ਨੰਬਰ ਆਫ ਪੋਪੂਲੇਸ਼ਨਸ ਕਿੰਨੀਆਂ ਆਈਆਂ ਨੇ ਸਾਡੇ ਕੋਲ। ਦੈਨ ਅਸੀਂ ਇਹ ਦੇਖਦੇ ਹਾਂ ਕਿ ਡਿਟਰਮਿਨ ਦ ਨੰਬਰ ਆਫ ਦ ਕਲਸਟਰ ਨੀਡਡ ਬਾਈ ਦ ਡਿਵਾਈਡਿੰਗ ਦੀ ਸੈਂਪਲ ਸਾਈਜ਼ ਆਫ ਦੀ ਐਸਟੀਮੇਟਡ ਸਾਈਜ਼ ਆਫ ਦੀ ਕਲਸਟਰ। ਹੁਣ ਗੱਲ ਇੱਥੇ ਆਉਂਦੀ ਕਿ ਇਹ ਕੀ ਲਿਖਿਆ ਹੋਇਆ, ਇਹਨਾਂ ਨੇ ਬੋਲਿਆ ਡਿਟਰਮਿਨ ਦ ਨੰਬਰ ਆਫ ਦ ਕਲਸਟਰਸ ਨੀਡਡ ਬਾਈ ਡਿਵਾਈਡਡ ਦੀ ਸੈਂਪਲ ਸਾਈਜ਼। ਹੁਣ ਜਿੰਨੇ ਨੰਬਰ ਆਫ ਕਲਸਟਰਸ ਮੇਰੇ ਕੋਲ ਆਏ ਨੇ ਉਹਨੂੰ ਆਪਾਂ ਡਿਵਾਈਡ ਕਰਕੇ ਦੇਖਾਂਗੇ ਸੈਂਪਲ ਸਾਈਜ਼ ਦੇ ਨਾਲ। ਸੈਂਪਲ ਸਾਈਜ਼ ਮੇਰਾ ਕਿੰਨਾ ਹੋ ਸਕਦਾ ਹੈ? ਸੈਂਪਲ ਸਾਈਜ਼ ਸਪੋਜ਼ ਕਰੋ ਕਿ ਮੇਰੇ ਜਿਹੜੀ ਮੈਂ ਪਹਿਲੇ ਜਰਨਲਸ ਪੜ੍ਹੇ ਨੇ ਉਹਦੇ 'ਚ ਸੈਂਪਲ ਸਾਈਜ਼ 1000 ਲਿਖਿਆ ਹੋਇਆ ਸੀ ਔਰ ਮੇਰੇ ਕੋਲ ਕਲਸਟਰ ਕਿੰਨੇ ਆਏ ਨੇ? ਮੇਰੇ ਕੋਲ ਕਲਸਟਰ ਆ ਗਏ ਨੇ ਫੋਰ ਐਗਜ਼ਾਮਪਲ 500। ਸੋ 500 ਨੂੰ ਡਿਵਾਈਡ ਕਰਾਂਗੇ 1000 ਦੇ ਨਾਲ, ਜਸਟ ਐਸਟੀਮੇਟ ਚੈੱਕ ਕਰਨ ਦੇ ਲਈ ਕਿ ਕਿੰਨੇ ਸਾਈਜ਼ ਕਿੰਨਾ ਹੈ ਮੇਰਾ ਕਲਸਟਰਸ ਦਾ ਸਾਈਜ਼ ਕਿੰਨਾ, ਜਸਟ ਵੈਸੇ ਚੈੱਕ ਕਰਨ ਦੇ ਲਈ। ਦੈਨ ਰੈਂਡਮਲੀ ਸਿਲੈਕਟ ਦੀ ਨੀਡਡ ਨੰਬਰਸ ਆਫ ਦੀ ਕਲਸਟਰਸ। ਕਿੰਨੇ ਕੁ ਅਸੀਂ ਕਲਸਟਰਸ ਰੈਂਡਮਲੀ ਸਿਲੈਕਟ ਕੀਤੇ ਨੇ, ਕੁਝ ਅਸੀਂ
ਮਤਲਬ ਕੁਛ ਕ੍ਰਾਈਟੀਰੀਆ ਦੇ ਬੇਸ 'ਤੇ ਕੀਤੇ ਨੇ, ਇੱਦਾਂ ਵੀ ਤੁਸੀਂ ਲਿਖ ਸਕਦੇ ਹੋ। ਇਟ ਡਿਪੈਂਡਸ ਅਪੋਨ ਯੂ। ਇਨਕਲੂਡਿੰਗ ਇਨ ਦੀ ਸਟੱਡੀ ਆਲ ਇੰਡੀਵਿਜੂਅਲਸ ਇਨ ਈਚ ਸਿਲੈਕਟਡ ਕਲਸਟਰਸ। ਇਹ ਲਾਈਨ ਤੁਸੀਂ ਲਿਖਣੀ ਹੈ, ਤੁਸੀਂ ਲਿਖ ਦਿਓ ਕਿ ਮਤਲਬ ਇਨਕਲੂਡਿੰਗ ਇਨ ਦੀ ਸਟੱਡੀ ਆਲ ਇੰਡੀਵਿਜੂਅਲਸ, ਜਿਹੜੇ ਵੀ ਤੁਸੀਂ ਉਸ ਸਟੱਡੀ ਦੇ ਵਿੱਚ ਆਪਣੇ ਇੰਡੀਵਿਜੂਅਲਸ ਲਿੱਤੇ ਆ ਉਹਨਾਂ ਦਾ ਵੀ ਇੱਕ ਕਲਸਟਰ। ਇਟਸ ਅਪ ਟੂ ਯੂ। ਬਾਕੀ ਇੱਥੇ ਤੱਕ ਲਿਖ ਲਿਆ, ਆਹ 2 ਪੁਆਇੰਟਸ ਲਿਖ ਲਓ, ਇਹ ਵੀ ਠੀਕ ਹੈ, ਨਹੀਂ ਤਾਂ ਇਸ ਪੁਆਇੰਟ ਤੱਕ ਵੀ ਬਹੁਤ ਸਹੀ ਹੈ। ਠੀਕ ਹੈ, ਇਟਸ ਅਪ ਟੂ ਯੂ। ਠੀਕ ਹੈ, ਦੈਨ ਇਹਦੇ ਵਿੱਚ ਕਲਸਟਰ ਸੈਂਪਲਿੰਗ ਦਿੱਤੀ ਹੋਈ ਹੈ ਕਿ ਕਲਸਟਰ ਬਣਦੇ ਕਿਵੇਂ ਹੈ। ਜਿਵੇਂ ਹੁਣ ਪੂਰੀ ਹੋਲ ਪੋਪੂਲੇਸ਼ਨ ਹੈ, ਹੋਲ ਪੋਪੂਲੇਸ਼ਨ ਦਾ ਇੱਕ ਕਲਸਟਰ ਦੇਖ ਲਿਆ, ਦੂਜਾ ਕਲਸਟਰ ਦੇਖ ਲਿਆ, ਤੀਜਾ ਕਲਸਟਰ ਦੇਖ ਲਿਆ। ਇਹ ਨੀਬਰਹੁੱਡ ਦੇ ਅਕੋਰਡਿੰਗ ਦੇਖ ਲਿਆ, ਇਹ ਸੁਸਾਇਟੀ ਦੇ ਮਤਲਬ ਥੋੜ੍ਹਾ ਇਹ ਸਟੇਟਸ ਦੇ ਅਕੋਰਡਿੰਗ ਆ ਗਿਆ, ਇਹ ਸਿਟੀਜ਼ ਦੇ ਅਕੋਰਡਿੰਗ ਆ ਗਿਆ। ਦੈਨ ਰੈਂਡਮਲੀ ਸੈਂਪਲ ਵਿਦ ਈਚ ਕਲਸਟਰ। ਹੁਣ ਇਹਨਾਂ ਕਲਸਟਰਸ ਦੇ ਵਿੱਚੋਂ ਆਪਾਂ ਇੱਕ ਸੈਂਪਲ ਲੈਣਾ, 1 2 3 ਇੱਦਾਂ ਦਾ ਕਰਕੇ ਇੱਕ ਜਿਵੇਂ ਕਲਸਟਰ 1 ਹੈ, ਇਹ ਨੀਬਰਹੁੱਡ ਹੈ, ਇੱਕ ਨੀਬਰਹੁੱਡ ਦੇ ਵਿੱਚੋਂ ਮੈਂ ਇੱਕ ਬੰਦਾ ਲੈ ਲਿਆ। ਹੁਣ ਇਹ ਸਿਟੀਜ਼ ਦੇ ਅੰਦਰੋਂ ਮੈਂ ਇੱਦਾਂ ਬੰਦੇ ਲੈ ਲਏ, ਸਟੇਟਸ ਦੇ ਵਿੱਚੋਂ ਕੁਝ ਬੰਦੇ ਲੈ ਲਏ। ਸੋ ਇੱਦਾਂ ਸਾਡਾ ਕਲਸਟਰ ਬਣ ਕੇ ਆਉਂਦਾ। ਹੁਣ ਜਿਹੜਾ ਉਹ ਇੱਕ ਨੀਬਰਹੁੱਡ ਹੈ, ਉਹ ਸਾਰੇ ਨੀਬਰਹੁੱਡ ਜਿਸ ਉਸ ਏਰੀਏ ਦੇ ਸਾਰੇ ਨੀਬਰਹੁੱਡ ਨੂੰ ਰਿਪ੍ਰਜੈਂਟ ਕਰਦਾ ਹੈ। ਇੱਕ ਸਿਟੀ ਦਾ ਹੁਣ ਜਿਵੇਂ ਹੁਣ ਤੁਸੀਂ ਦੇਖੇ ਨਹੀਂ ਕਲਸਟਰ ਸੈਂਪਲਿੰਗ ਦੇ ਵਿੱਚ ਕੀ ਹੁੰਦਾ ਜਿਵੇਂ IAS ਦੀ ਮਤਲਬ ਇਗਜ਼ਾਮ ਹੁੰਦਾ ਅਤੇ ਉਹ ਕੱਢਦੇ ਨਹੀਂ ਹੁੰਦੇ ਆਪਣਾ ਕਿ ਇਹ ਮਤਲਬ 3 ਬੱਚੇ ਇੰਨੇ ਮਤਲਬ ਲੱਖਾਂ ਦੇ ਹਿਸਾਬ ਨਾਲ ਬੱਚੇ ਪੇਪਰ ਦੇਣ ਆਉਂਦੇ ਆ ਅਤੇ ਸਿਲੈਕਟ ਕਿੰਨੇ ਹੁੰਦੇ ਨੇ 3। ਸੋ ਉਹ ਇੱਕ ਬੰਦਾ ਉਸ ਮਤਲਬ ਆਪਣੇ ਜਿਸ ਏਰੀਆ ਤੋਂ ਆਇਆ ਹੁੰਦਾ। ਫੋਰ ਐਗਜ਼ਾਮਪਲ ਆਪਣੀ ਕਲਾਸ ਦੇ ਵਿੱਚੋਂ ਕੋਈ ਵੀ ਇੱਕ ਬੰਦਾ ਲੈ ਲਓ, ਚਲੋ ਅਮਨਤੋਸ਼ ਲੈ ਲਓ। ਹੁਣ ਤੁਸੀਂ ਸਾਰੇ ਕਹੋਗੇ ਫਿਰ ਅਮਨਤੋਸ਼ ਦਾ ਨਾਮ ਲੈ ਲਿਆ, ਚਲੋ ਪ੍ਰਭਜੋਤ ਦਾ ਨਾਮ ਲੈ ਲਓ, ਰਜਨੀਤ ਦਾ ਨਾਮ ਲੈ ਲਓ, ਜਿਹੜੇ IAS ਕਰ ਰਹੇ ਨੇ, ਮਤਲਬ ਜਿਹੜਾ UPSC ਦੀ ਤਿਆਰੀ ਕਰ ਰਹੇ ਨੇ। ਸੋ ਚਲੋ ਇਹਨਾਂ ਦੇ ਵਿੱਚ ਲੈ ਲਿਆ। ਸਪੋਜ਼ ਕਰੋ ਅਮਨਤੋਸ਼ ਆਪਣਾ ਕੀ ਕਹਿੰਦੇ ਨੇ ਮਤਲਬ ਕਲੀਅਰ ਕਰ ਲੈਂਦੇ ਨੇ ਆਪਣਾ IAS ਦਾ ਐਗਜ਼ਾਮ, ਹੈ ਨਾ। ਤਾਂ ਅਮਨਤੋਸ਼ ਇੱਕ ਮਿਸਾਲ ਬਣ ਜਾਂਦੇ ਨੇ। ਅਮਨਤੋਸ਼ ਉਸ ਜਿਵੇਂ ਹੁਣ ਇਹ ਕਿੱਥੇ ਰਹਿੰਦੇ ਆ, ਮੈਨੂੰ ਨਾਮ ਭੁੱਲ ਗਿਆ ਤੁਹਾਡੇ ਪਿੰਡ ਦਾ, ਕੀ ਸੀ, ਸਰਦੂਲਗੜ੍ਹ, ਹੈ ਨਾ। ਸੋ ਸਰਦੂਲਗੜ੍ਹ ਦੇ ਵਿੱਚ ਕੀ ਹੈ, ਅਮਨਤੋਸ਼ ਦਾ ਇੱਕ ਉਹ ਬਣ ਜਾਏਗਾ, ਕਲਸਟਰ ਬਣ ਜਾਏਗਾ ਕਿ ਇਹ ਇੱਥੋਂ ਦੀ ਆਏ ਨੇ। ਠੀਕ ਹੈ ਨਾ, ਆਇਆ ਤਾਂ ਬੰਦਾ ਇੱਕੋ ਹੀ ਹੈ, ਬਟ ਉਹ ਕਲਸਟਰ ਅਸੀਂ ਲਿੱਤਾ ਕਿੰਨੇ ਸਰਦੂਲਗੜ੍ਹ ਦੇ ਕਿੰਨੇ ਬੰਦੇ ਆਏ ਹੋਣਗੇ, ਬਟ ਜਦੋਂ ਅਖਬਾਰ ਦੇ ਵਿੱਚ ਨਿਊਜ਼ ਬਣ ਕੇ ਆਏਗੀ ਇੱਦਾਂ ਕਿ ਇੰਨੇ ਬੱਚਿਆਂ ਨੇ ਦਿੱਤਾ, ਇੰਨੇ ਵਿੱਚੋਂ ਇੱਕ ਨੇ ਇੰਨੇ ਕਲੀਅਰ ਕੀਤਾ, ਫਸਟ ਰੈਂਕ ਗੋਸ ਟੂ ਦਿਸ ਪਰਸਨ। ਸੋ ਇੱਕ ਇਸ ਚੀਜ਼ ਨੂੰ ਕਲਸਟਰ ਕਹਿੰਦੇ ਆ। ਇਹ ਵੀ ਇੱਕ ਸੈਂਪਲਿੰਗ ਦਾ ਪਾਰਟ ਹੈ। ਠੀਕ ਹੈ, ਸੋ ਅਗਲਾ ਹੁਣ ਅਸੀਂ ਸਿਸਟਮੈਟਿਕ ਸੈਂਪਲਿੰਗ ਕਰਾਂਗੇ ਇਨ ਦੀ ਨੈਕਸਟ ਵੀਡੀਓ। ਥੈਂਕ ਯੂ।